ਬ੍ਰੇਕ ਤੋਂ ਬਾਅਦ ਸਵਾਗਤ ਹੈ ਜੀ। ਵਿਚਾਰ ਵਟਾਂਦਰਾ ਅਸੀਂ ਜਾਰੀ ਰੱਖਿਆ ਹੋਇਆ, ਕਾਫੀ ਸਾਰੀ ਕਾਲਸ ਸਾਨੂੰ ਇਸ ਟਾਈਮ ਆ ਰਹੀਆਂ ਹਨ ਔਰ ਮੈਂ ਕਿਊ ਦੇ ਵਿੱਚ ਪਾਈ ਹੈ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੁਝ ਕਹਿਣਾ ਚਾਹੁੰਦੇ ਹਨ ਸਾਡੇ ਦਰਸ਼ਕ, ਇਸ ਮੁਤਲਕ ਆਪਣੇ ਪ੍ਰਤੀਕਰਮ ਉਹ ਦੇ ਸਕਦੇ ਹਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹਾਂਜੀ, ਮੈਂ ਬਰਮਿੰਘਮ ਤੋਂ ਬੋਲਦਾ ਕੇਸਰ ਜੀ। ਜੀ ਕੀ ਕਹਿਣਾ ਚਾਹੋਗੇ? ਦੇਖੋ, ਅਸੀਂ ਜਿਹੜੇ ਬਾਹਰ ਇਹ ਗੱਲਾਂ ਕਰਦੇ ਆ ਨਾ, ਕੈਨੇਡਾ ਵਾਲੇ, ਅਮਰੀਕਾ ਵਾਲੇ, ਅਸੀਂ ਇੱਥੋਂ ਜੀ, ਸਾਨੂੰ ਉੱਥੋਂ ਦੀ ਗਰਾਊਂਡ ਰਿਐਲਿਟੀ ਉਹਨੂੰ ਵੀ ਸਮਝਣਾ ਜ਼ਰੂਰੀ ਹੈ ਜੀ। ਬਿਲਕੁਲ ਸਹੀ ਗੱਲ ਆ, ਕਿਉਂਕਿ ਇਹ ਲੋਕ ਜਿੰਨੇ ਵੀ ਬੋਲਦੇ ਨੇ, ਇਹਨਾਂ ਨੇ ਸਾਰਿਆਂ ਨੇ ਆਪਣੇ ਜਿਹੜੇ ਇੰਡੀਅਨ ਪਾਸਪੋਰਟ ਤੇ ਆ ਕੇ ਸਾਰਿਆਂ ਨੇ ਇੰਟਰਨੈਸ਼ਨੈਲਿਟੀ ਛੱਡ ਕੇ ਬਾਹਰ ਦੀਆਂ ਪਾਸਪੋਰਟ ਲਏ ਹੋਏ ਨੇ ਜੀ, ਅਡਵਾਈਸ ਦੇ ਰਹੇ ਨੇ ਸਾਰੇ ਉਹਨਾਂ ਨੂੰ, ਉੱਥੇ ਇਹ ਚਾਹੀਦਾ, ਉੱਥੇ ਇਹ ਚਾਹੀਦਾ, ਉੱਥੇ ਇਹ ਚਾਹੀਦਾ, ਹੈ ਨਾ। ਪਹਿਲੀ ਗੱਲ ਤੇ ਇੰਡੀਆ ਦੇ ਲਾਅ ਦੇ ਵਿੱਚ ਇਹਨਾਂ ਨੂੰ ਦਖਲਅੰਦਾਜ਼ੀ ਕਰਨੀ ਨਹੀਂ ਚਾਹੀਦੀ, ਕਿਉਂਕਿ ਇੰਡੀਅਨ ਹੈ ਹੀ ਨਹੀਂ ਜਿਹੜੇ ਬੋਲਦੇ ਨੇ। ਜਿੱਦਾਂ 2020 ਦੀ ਕਿੰਨੀ ਖੱਪ ਇਹਨਾਂ ਨੇ ਪਾਈ ਹੈ ਨਾ, ਕਿਉਂਕਿ ਅਮਰੀਕਾ ਵਾਲੇ ਉਹ ਇੰਡੀਆ ਜਾ ਹੀ ਨਹੀਂ ਸਕਦੇ ਬੰਦੇ, ਹੈ ਨਾ ਜੀ। ਉਹ ਤੁਹਾਨੂੰ ਇਹ ਸਮਝਣ ਦੀ ਲੋੜ ਆ, ਔਰ ਜੇ ਉਹ ਫਿਰ ਕੋਈ ਇਹਨਾਂ ਨੂੰ ਬੋਲਦਾ, ਇਹਨਾਂ ਦੀ ਕਮਜ਼ੋਰੀ ਨੂੰ ਵੇਖ ਕੇ ਗੱਲ ਕਰਦਾ ਤੇ ਉਹਨਾਂ ਨੂੰ ਇਹ ਗਾਲਾਂ ਕੱਢਦੇ ਨੇ ਜੀ। ਉਹ ਤੁਹਾਨੂੰ ਸਮਝਣ ਦੀ ਲੋੜ ਆ ਵੀ ਅਸੀਂ ਉੱਥੇ ਦੇਖੋ ਨਾ, ਗਰੋ ਰਿਐਲਿਟੀ ਹੁਣ ਜਿਹੜੇ ਕਾਂਗਰਸੀ ਹੁਣ ਸਿੱਖਾਂ ਦੀ ਸਰਕਾਰ ਹੈ ਪੰਜਾਬ ਵਿੱਚ ਜੀ, ਬਾਦਲ ਵੀ ਤਾਂ ਸਿੱਖ ਹੀ ਸੀ ਜੀ, ਇਹਨਾਂ ਨੂੰ ਸਿੱਖ ਕਿਹੜੇ ਚਾਹੀਦੇ? ਇਹ ਅਲੱਗ ਤਰ੍ਹਾਂ ਦੇ ਸਿੱਖ ਬਣ ਕੇ ਜਾਣਗੇ ਜੀ, ਹੈਨਾ। ਉਹ ਸਾਨੂੰ ਸਮਝਣ ਦੀ ਲੋੜ ਆ, ਬੋਲਣ ਤੋਂ ਪਹਿਲਾਂ ਗਰਾਊਂਡ ਰਿਐਲਿਟੀ ਨੂੰ ਵੀ ਦੇਖਣ ਦੀ ਲੋੜ ਆ, ਹੈਨਾ ਜੀ। ਪਾਸਪੋਰਟ ਲੋਕ ਇਹਨਾਂ ਨੇ ਛੱਡ ਕੇ, ਮਤਲਬ ਵੀ ਹੁਣ ਅਸੀਂ ਬਾਹਰ ਦੇ ਜਿੱਦਾਂ ਲੰਡਨ ਦੇ ਪਾਸਪੋਰਟ ਲਿਆ ਤੇ ਮੈਂ ਤੇ ਸਹੁੰ ਚੁੱਕ ਲਈ ਲੰਡਨ ਦੇ ਨਾਲ, ਤੇ ਮੈਂ ਉਹਨਾਂ ਨੂੰ ਅਡਵਾਈਸ ਕਿੱਦਾਂ ਦੇਵਾਂਗਾ ਨਾ ਜੀ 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 ਜੀ। ਉਹ ਕਿਹਾ ਦੂਜਿਆਂ ਨੂੰ ਵੀ ਸੁਣਾ ਨਾ। ਲੇਕਿਨ ਇੱਥੇ ਗੱਲ ਉਹ ਬਣਦੀ ਹੈ ਕਿ ਚਲੋ ਚਾਹੇ ਤੁਹਾਨੂੰ ਸਿਟੀਜ਼ਨਸ਼ਿਪ ਮਿਲ ਗਈ, ਲੇਕਿਨ ਹੁਣ ਤੁਹਾਡੀ ਉੱਥੇ ਹੀ ਹੈ, ਅੱਜ ਤੁਹਾਡਾ ਮੇਰਾ 500 ਜੀ ਆ, ਭੂਆ, ਮਾਸੀਆਂ, ਚਾਚੇ, ਤਾਏ, ਪਰ ਅਸੀਂ ਇਹ ਨਹੀਂ ਨਾ ਵੀ ਉਹਨਾਂ ਦੀ ਸਜ਼ਾ ਪੁੱਛਣ ਤੋਂ ਬਗੈਰ ਹੀ ਅਸੀਂ ਕਹੀਏ ਵੀ ਤੁਸੀਂ ਸਾਰੇ ਬੇਵਕੂਫੇ ਹੋ, ਮੈਂ ਹੀ ਕਹਿਣਾ ਜੀ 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 ਜੀ। ਤੇ ਤੁਹਾਨੂੰ ਕੀ ਲੱਗਦਾ ਕੀ ਕਰਨਾ ਚਾਹੀਦਾ ਫਿਰ? ਨਹੀਂ, ਕਰਨਾ ਇਹ ਚਾਹੀਦਾ ਵੀ ਉਹ ਆਪਣੇ ਮੁਲਕ ਨੂੰ ਠੀਕ ਕਰਨ, ਆਪਣੇ ਜਿਹੜੇ ਲਾਅ ਬਣਾਏ ਉਹਨਾਂ ਨੂੰ ਲਾਗੂ ਕਰਨ, ਕਰਪਸ਼ਨ ਨੂੰ ਖਤਮ ਕਰਨ, ਉੱਥੇ ਯੂਨੀਵਰਸਿਟੀਆਂ ਬਣਾਉਣ, ਕਾਲਜ ਬਣਾਉਣ, ਆਪਣੇ ਬੱਚਿਆਂ ਨੂੰ ਪੜ੍ਹਾਉਣ ਲਈ ਜੋ ਚੀਜ਼ਾਂ ਚਾਹੀਦੀਆਂ ਤੁਹਾਨੂੰ ਬਾਹਰ ਫੈਸਿਲਿਟੀਆਂ ਮਿਲਦੀਆਂ ਉੱਥੇ ਕਰਨ। ਚਲੋ ਇਹ ਤਾਂ ਹੋ ਗਿਆ ਜਿਹੜਾ ਜੀ ਭਾਰਤ ਦੇ ਵਿੱਚ ਮਸਲੇ ਨੇ, ਜਿਹੜੇ ਸਿੱਖ ਦੇ ਸਮੁੱਚੇ ਕੌਮੀ ਆਪਣੇ ਆਪ ਦੇ ਮਸਲੇ ਨੇ, ਚਾਹੇ ਉਹ ਭਾਰਤ ਦੇ ਵਿੱਚ ਵੱਸਦਾ, ਚਾਹੇ ਲੰਡਨ ਵੱਸਦਾ, ਚਾਹੇ ਯੂਰੋਪ ਦੇ ਵਿੱਚ ਵੱਸਦਾ, ਉਹ ਤਾਂ ਸਾਂਝੇ ਮਸਲੇ ਨੇ ਨਾ, ਉਹਨਾਂ ਨੂੰ ਲੈ ਕੇ ਕੀ ਕਰਨਾ ਚਾਹੀਦਾ? ਨਹੀਂ ਦੇਖੋ ਨਾ, ਇਹਨਾਂ ਨੇ ਲੰਡਨ ਵਿੱਚ ਹਰ ਇੱਕ ਨੇ ਆਪਣਾ ਆਪਣਾ ਅਲੱਗ ਅਲੱਗ ਗੁਰਦੁਆਰੇ ਬਣਾਏ ਨੇ, ਰਾਮਗੜੀਆਂ ਦਾ ਗੁਰਦੁਆਰਾ, ਜੱਟਾਂ ਦਾ, ਦੂਜਿਆਂ ਦਾ, ਇਹ ਹੁਣ ਇਹ ਕਿੰਨਾ ਦੀ ਗਲਤੀ ਹੈ? ਇਹ ਇਹਨਾਂ ਨੇ ਮਸਲੇ ਆਪ ਪੈਦਾ ਕੀਤੇ ਨੇ ਨਾ, ਜਿਹੜਾ ਦਸਵੰਧ ਖਾ ਕੇ, ਦਸਵੰਧ ਖਾਣ ਲਈ ਲੋਕਾਂ ਦੀ, ਲੋਕਾਂ ਦਾ ਧਰਮ ਦੇ ਨਾਂ ਦੇ ਪੈਸਾ ਖਾਣ ਦੇ ਲਈ ਇਹਨਾਂ ਨੇ ਆਮ ਮਸਲੇ ਪੈਦਾ ਕੀਤੇ ਨੇ ਜੀ। ਰਾਮਗੜੀਆ ਦਾ ਗੁਰਦੁਆਰਾ, ਜੱਟਾਂ ਦਾ ਗੁਰਦੁਆਰਾ, ਰਵਦਾਸੀਆਂ ਦਾ ਗੁਰਦੁਆਰਾ, ਕਿੰਨੇ ਇਹਨਾਂ ਨੇ ਗੁਰਦੁਆਰੇ ਬਣਾਏ ਆਪਣੇ ਲੋਕ ਜਾਟਾਂ ਦੇ ਨਾਂ ਤੇ, ਉਹ ਕੋਈ ਇਹਨਾਂ ਨੂੰ ਬਾਹਮਣਾ ਨੇ ਥੋੜਾ ਗਿਆ ਵੀ ਏਦਾਂ ਕਰੋ ਜੀ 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 ਜੀ। ਮਸਲੇ ਇਹਨਾਂ ਦੇ ਕੁਝ ਇਹਨਾਂ ਨੇ ਆਪੇ ਪਾਏ ਨੇ, ਦੇਖਣਾ ਪਏਗਾ ਵੀ ਕਰਦੇ ਆਪ ਕੀ ਨੇ, ਬਲੇਮ ਦੂਜੇ ਨੂੰ ਦਿੰਦੇ ਨੇ ਜੀ ਜੀ ਜੀ। ਗਲਤੀ ਮੈਂ ਕਰਾਂ, ਬਲੇਮ ਮੈਂ ਦੂਜੇ ਨੂੰ ਦੇਵਾਂ ਜੀ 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 ਜੀ। ਜਿਹੜਾ ਸਾਨੂੰ ਧਰਮ ਗ੍ਰੰਥ ਆ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਦੇ ਲਈ ਆ, ਉਹਨੂੰ ਵਾਚਣ ਲਈ, ਉਹਨੂੰ ਰਿਸਰਚ ਕਰਨ ਦੀ ਲੋੜ ਹੈ ਜੀ ਜੀ ਜੀ। ਉਹਦੇ ਉੱਤੇ ਤੇ ਅਸੀਂ ਗੱਲ ਹੀ ਨਹੀਂ ਕਰਦੇ ਜੀ ਜੀ ਜੀ। ਉਹ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਉਹ ਗਿਆਨ ਲਿਖਿਆ ਜੀ, ਉਹਨੂੰ ਜਾਣਨਾ ਜ਼ਰੂਰੀ ਹੈ, ਪੜ੍ਹਨਾ ਜ਼ਰੂਰੀ ਹੈ, ਉਹਦੇ ਸਹੀ ਅਰਥਾਂ ਨੂੰ ਜਾਣਨਾ ਜ਼ਰੂਰੀ ਹੈ। ਅਸੀਂ ਹਰ ਲੈਣ ਦੇ ਅਰਥ ਆਪੋ ਆਪਣੇ ਹਿਸਾਬ ਨਾਲ ਕਰੀ ਜਾਂਦੇ ਹਾਂ ਜੀ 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 ਜੀ। ਹੁਣ ਦੇਖੋ ਨਾ, ਇਹਨਾਂ ਨੇ ਤਾਂ ਗਿਆਨੀ ਪੈਦਾ ਨਹੀਂ ਕੀਤੇ ਜੀ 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 ਜੀ। ਮੈਂ ਤੁਹਾਡੀ ਤਕਲੀਫ ਸਮਝ ਸਕਦਾ ਜੀ, ਉੱਥੇ ਹੀ ਅਸੀਂ ਬੇਅਦਬੀ ਕਰੀ ਜਾਂਦੇ ਹਾਂ ਜੀ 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 ਜੀ। ਉੱਥੇ ਕੋਈ ਬਾਹਰ ਥੋੜਾ ਬੇਅਦਬੀ ਕਰਕੇ ਗਿਆ, ਕਿੰਨੇ ਦੇਖੋ ਬੇਅਦਬੀ ਕਰਨ ਵਾਲੇ ਇਹਨਾਂ ਦੇ ਆਪਣੇ ਸਿੱਖ ਨੇ ਜੀ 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 ਜੀ। ਲੋੜ ਹੈਗੀ ਹੈ ਆਪਣੇ ਘਰ ਨੂੰ ਸਹੀ ਕਰੀਏ ਸੀ ਜੀ। ਕੋਈ ਗ੍ਰੰਥ ਨੂੰ ਆ ਕੇ ਹਿੰਦੂ ਸਾਰੇ ਹਿੰਦੂ ਗਲਤ ਕਰੇ ਫਿਰ ਜੇ ਅਸੀਂ ਮੰਨੀਏ ਜੀ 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 ਜੀ। ਨਹੀਂ ਮੈਂ ਉਹ ਗੱਲ ਮੈਂ ਕਹੀ, ਆਪਣੇ ਗੁਰਕਾਰੀ ਗੁਰਦੁਆਰੇ ਦੇ ਭਾਈ ਦਾ ਦਿਮਾਗ ਖਰਾਬ ਹੋ ਗਿਆ ਉਹਨੇ ਪਾੜਦਾ। ਨਹੀਂ ਨਹੀਂ ਮੈਂ ਉਹ ਗੱਲ ਕਹਿ ਰਿਹਾ ਕਿ ਸਾਨੂੰ ਪਹਿਲੇ ਖੁਦ ਆਪਣੇ ਆਪ ਨੂੰ ਇਕੱਠਾ ਕਰਨ ਦੀ ਲੋੜ ਹੈਗੀ ਹੈ, ਯੂਨਾਈਟ ਹੋਣ ਦੀ ਲੋੜ ਹੈਗੀ ਹੈ, ਉਸ ਤੋਂ ਬਾਅਦ ਅਸੀਂ ਆਪ ਨੂੰ ਇਕੱਠਾ ਨਹੀਂ, ਆਪਣੇ ਆਪ ਨੂੰ ਅਕਲ ਦੇਣ ਦੀ ਲੋੜ ਆ, ਆਪਣੇ ਆਪ ਨੂੰ ਸਾਨੂੰ ਢਾਲਣ ਦੀ ਲੋੜ ਆ ਜੀ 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 ਜੀ। ਜੋ ਗੁਰੂ ਨਾਨਕ ਨੇ ਕਿਹਾ ਸੀ, ਸੱਚ ਆਪਣੇ ਆਪ ਨੂੰ ਸੱਚ ਦੇ ਵਿੱਚ ਢਾਲਣ ਦੀ ਲੋੜ ਆ ਜੀ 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 ਜੀ। ਬਹੁਤ ਬਹੁਤ ਧੰਨਵਾਦ। ਸੱਚ ਕੋਈ ਦੂਜਾ ਬੋਲੇ ਤੇ ਮਤਲਬ
ਬਿਲਕੁਲ ਬਿਲਕੁਲ ਮੈਂ ਸਮਝ ਸਕਦਾ ਤੁਹਾਡੇ ਜਜ਼ਬਾਤਾਂ ਦੀ ਕਦਰ ਕਰਦਾ। ਮੇਰੇ ਨਾਲ ਹੋਰ ਵੀ ਕਾਲਰਸ ਨੇ ਉਹਨਾਂ ਦੀ ਵੀ ਕਾਲਸ ਲੈ ਲਵਾਂ, ਉਹਨਾਂ ਦੇ ਵੀ ਅਸੀਂ ਗੱਲ ਜਾਣ ਲਈ ਕਾਫੀ ਦੇਰ ਤੋਂ ਇਹਨਾਂ ਨੂੰ ਹੋਲਡ ਦੇ ਵਿੱਚ ਪਾਇਆ ਹੋਇਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ? ਸਤਿ ਸ਼੍ਰੀ ਅਕਾਲ ਜੀ, ਹਰਕੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ? ਹਾਂਜੀ, ਸਾਡਾ ਤਾਂ ਮੁੱਦਾ ਹੀ ਹੋ ਰਿਹਾ ਜੀ, ਸਤਿ ਸ਼੍ਰੀ ਅਕਾਲ ਜੀ ਕਿਸਾਨਾਂ ਦਾ। ਜੀ ਜੀ, ਸਾਡੇ ਕੋਈ ਨੀ, 15 ਸਾਲ ਹੋ ਗਏ ਜ਼ਮੀਨ ਲਈ ਨੂੰ ਸੈਂਟਰ ਗੌਰਮੈਂਟ ਨੇ, ਇੰਡੀਆ ਨੇ, ਜੀ ਮੋਦੀ ਦੀ ਗੌਰਮੈਂਟ ਹੈ ਜਿਹੜੀ ਹੁਣ, ਪਹਿਲਾਂ ਕਾਂਗਰਸ ਦੀ ਕਿਹੜੀ ਸੀਗੀ, ਉਹ ਉਹਨੀ ਲਈ ਜੀ 15 ਸਾਲ ਹੋ ਗਏ ਜੀ, ਇੱਕ ਪੈਸਾ ਨਹੀਂ ਨੀ ਸਾਨੂੰ ਦਿੱਤਾ ਜੱਟਾਂ ਨੂੰ। ਜੀ ਜੀ ਜੀ, ਉਦਾਂ ਦਹਾਈ ਇਹ ਮੁੱਦਾ ਸਾਡਾ ਰੱਖਿਓ ਜ਼ਰੂਰ, ਬਹੁਤ ਖਤਰਨਾਕ ਮੁੱਦਾ ਹੈ। ਜੀ ਜੀ ਜੀ, ਪੰਜਾਬ ਦਾ ਪੱਕਾ ਜੀ, ਇਹ ਵੀ ਮੈਂ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਊਂਗਾ। ਜੇਕਰ ਅੱਜ ਦੇ ਮੁੱਦੇ ਲਈ ਤੁਸੀਂ ਹੋਰ ਕੁਝ ਵਿਚਾਰ ਸਾਂਝੇ ਕਰਨੇ ਚਾਹੁੰਦੇ ਹੋ ਤਾਂ ਤੁਸੀਂ ਹੇਠ ਲਿਖੇ ਨੰਬਰ ਦੇ ਉੱਤੇ ਮੈਨੂੰ ਮੇਲ ਕਰ ਸਕਦੇ ਹੋ, info@justbroadcasting.com ਦੇ ਉੱਤੇ, harkeerat@justbroadcasting.com ਦੇ ਉੱਤੇ। ਜਿਵੇਂ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ, ਸਾਨੂੰ ਕਾਫੀ ਸਾਰੇ ਕਾਲਰਸ ਪੁੱਛਦੇ ਹਨ ਕਿ ਅਸੀਂ ਆਪਣੇ ਬਿਜ਼ਨਸ ਦੀ ਐਡ ਵੀ ਪਵਾਉਣੀ ਹੈ ਮੁੱਦੇ ਦੇ ਵਿੱਚ, ਤਾਂ ਤੁਸੀਂ ਇਹ ਹੇਠ ਲਿਖੇ ਨੰਬਰ ਦੇ ਉੱਤੇ ਵੀ ਕਾਲ ਕਰਕੇ ਜੋ ਵੀ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ ਉਹ ਲੈ ਸਕਦੇ ਹੋ, ਔਰ ਈਮੇਲ ਵੀ ਕਰ ਸਕਦੇ ਹੋ ਮੈਨੂੰ info@justbroadcasting.com ਦੇ ਉੱਤੇ, harkeerat@justbroadcasting.com ਦੇ ਉੱਤੇ। ਫਿਲਹਾਲ ਅੱਜ ਦੇ ਮੁੱਦੇ ਦੇ ਵਿੱਚ ਇੰਨਾ ਹੀ। ਮੈਨੂੰ ਹਰਕੀਰਤ ਸਿੰਘ ਆਲੂਵਾਲੇ ਅਤੇ ਮੇਰੀ ਪੂਰੀ ਟੀਮ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਸਤਿ ਸ਼੍ਰੀ ਅਕਾਲ।